ਉਹ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਭਾਜੀ, ਸਿਹਤ ਜ਼ਰੂਰੀ ਹੈ, ਤੁਹਾਨੂੰ ਪਤਾ ਰੋਟੀ ਵੀ ਜ਼ਰੂਰੀ ਹੈ। ਇਸ਼ਾਰੇ ਹੁਣ ਇਹ ਨੇ ਭਾਜੀ ਵੀ ਸਾਰਾ ਘੁੰਮ ਲਿਆ, ਇੰਨਾ ਇੱਧਰ ਉੱਧਰ ਦੇਖ ਲਿਆ ਭਾਜੀ, ਸਟਾਲਾਂ ਵੱਲ ਵੇਖ ਵੇਖ ਕੇ ਹੁਣ ਮੈਨੂੰ ਭੁੱਖ ਲੱਗ ਗਈ ਯਾਰ, ਕੁਛ ਖਵਾ ਲਓ। ਘੁੰਮ ਕੇ ਮਜ਼ਾ ਤਾਂ ਬਹੁਤ ਆਇਆ ਭਾਜੀ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਇਹ ਜਿਹੜੀ ਜਗ੍ਹਾ ਨਾ, ਹਾਂਜੀ, ਕਹਿੰਦੇ ਫੂਡ ਸਟ੍ਰੀਟ, ਦੇਖਿਆ ਇੱਧਰ ਨਜ਼ਾਰਾ ਬੜਾ ਜ਼ਬਰਦਸਤ ਹੈ ਤੇ ਖਾਣ ਨੂੰ ਹਰ ਇੱਕ ਵੈਰਾਈਟੀ ਹੈ। ਮੈਂ ਪਿੱਛੇ ਤੇ ਧਿਆਨ ਹੀ ਨਹੀਂ ਮਾਰਿਆ, ਮੈਂ ਗੱਲਾਂ ਵੀ ਵਿਅਸਤ ਹੋ ਗਿਆ ਸੀ। ਇੱਥੇ ਇੱਕ ਸਰਪ੍ਰਾਈਜ਼ ਵੀ ਹੈ। ਸਰਪ੍ਰਾਈਜ਼? ਉਹ ਵੀ ਸਰਪ੍ਰਾਈਜ਼ ਹੈ, ਉੱਧਰ ਵੇਖ। ਓ ਇਹ ਸਰਪ੍ਰਾਈਜ਼ ਸਾਡਾ, ਇੱਧਰ ਹੋ ਗਏ ਭਾਜੀ। ਕੀ ਹਾਲ ਨੇ? ਠੀਕ ਹੋ? ਵਧੀਆ ਵਧੀਆ ਵਧੀਆ। ਐਗਜ਼ੀਬਿਸ਼ਨ ਤੇ ਆਏ ਹੋਏ ਹੋ? ਬਿਲਕੁਲ ਬਿਲਕੁਲ ਭਾਜੀ, ਆ ਤੁਸੀਂ ਸਬਜ਼ੀਆਂ ਲੈ ਰਹੇ ਹੋ, ਵਿਆਹ ਹੈ ਤੁਹਾਡਾ ਹੋਇਆ ਨਹੀਂ, ਪਹਿਲਾਂ ਸਬਜ਼ੀਆਂ ਲਈਆਂ? ਤੁਹਾਨੂੰ ਪਤਾ ਪੰਜਾਬੀਆਂ ਦਾ ਸੌਰੀ, ਦੋ ਹੀ ਸ਼ੌਂਕ ਨੇ ਪੰਜਾਬੀਆਂ ਦੇ, ਇੱਕ ਖਾਣਾ ਤੇ ਇੱਕ ਗਾਣਾ, ਤੇ ਗਾ ਤੇ ਲਈਦਾ ਹੈ, ਤੇ ਮੈਂ ਕਿਹਾ ਅੱਜ ਖਾਣੇ ਦੀ ਵੀ ਕਸਰ ਪੂਰੀ ਕਰ ਲਈਏ। ਵਰਲਡ ਫੂਡ ਇੰਡੀਆ ਵਿੱਚ ਆਇਓ 2017, ਮਤਲਬ ਆਪਣੇ ਆਪ ਵਿੱਚ ਬਹੁਤ ਮੈਗਾ ਇਵੈਂਟ ਹੈ। ਹਾਂਜੀ, ਬਹੁਤ ਹੰਗਾਰਾ ਇਸ ਨੂੰ ਜਿਹੜਾ ਮਿਲ ਰਿਹਾ ਹੈ। ਕੀ ਲੱਗਦਾ ਕਿ ਇੱਥੇ ਜਿਹੜੀ ਇਨਵੈਸਟਮੈਂਟ ਜਿਸ ਦੀ ਉਡੀਕ ਕੀਤੀ ਜਾ ਰਹੀ ਹੈ, ਉਹ ਇਨਵੈਸਟਮੈਂਟ ਪੂਰੀ ਤੌਰ 'ਤੇ ਆਈ, ਜਿਸ ਦਾ ਫਾਇਦਾ ਸਾਡੇ ਕਿਸਾਨਾਂ ਨੂੰ ਵੀ ਬਚ ਹੋਏ? ਬਿਲਕੁਲ ਬਿਲਕੁਲ, ਜਿੱਦਾਂ ਅੱਜ ਕੱਲ੍ਹ ਆਪਾਂ ਸਟੋਰੀਆਂ ਦੇਖ ਹੀ ਰਹੇ ਹਾਂ, ਕਿਸਾਨ ਆਤਮ ਹੱਤਿਆ ਕਰ ਰਹੇ ਆ ਅੱਜ ਕੱਲ੍ਹ। ਸੋ ਮੈਨੂੰ ਇੱਦਾਂ ਲੱਗਦਾ ਕਿ ਇੱਥੇ ਜੋ ਆਪਾਂ ਹੁਣੇ ਪਿੱਛੇ ਮੈਂ ਦੇਖਦਾ ਆ ਰਿਹਾ ਸੀਗਾ ਦੂਜੇ ਹਾਲ ਦੇ ਵਿੱਚ, ਸੋ ਉੱਥੇ ਇਹ ਦਿਖਾ ਰਹੇ ਸੀਗੇ ਕਿ ਬਈ ਕਿਸਾਨਾਂ ਨੂੰ ਕਿੱਦਾਂ ਜਿੱਦਾਂ ਬੀਜ ਲਾਉਣੇ ਚਾਹੀਦੇ ਆ, ਕਿੱਦਾਂ ਆਪਣੀ ਫਸਲ ਬਚਾਉਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਕਿ ਇੱਕ ਅੱਛਾ ਉਪਰਾਲਾ ਹੈ, ਐਂਡ ਜੋ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੈ ਉਪਰਾਲੇ ਲਈ, ਬਹੁਤ ਵਧੀਆ ਹੈ। ਔਰ ਇਹਦੇ ਨਾਲ ਤੁਹਾਨੂੰ ਜਿਹੜੇ ਕਿਸਾਨ ਹੈਗੇ ਉਹਨਾਂ ਨੂੰ ਪਤਾ ਲੱਗੂਗਾ ਕਿ ਕੀ ਚੀਜ਼ ਆਪਾਂ ਕਿੱਦਾਂ ਆਪਣੀ ਫਸਲ ਬਚਾ ਸਕਦੇ ਹਾਂ। ਬਿਲਕੁਲ, ਐਂਡ ਉਸ ਤੋਂ ਬਾਅਦ ਗੱਲ ਆ ਗਈ ਹੁਣ ਫੂਡ ਦੀ, ਤਾਂ ਮਤਲਬ ਨਜ਼ਾਰਾ ਹੀ ਹੈ ਹੁਣ। ਭਾਈ ਮੈਂ ਇੱਕ ਚੀਜ਼ ਪੁੱਛਦਾ ਤੁਹਾਨੂੰ, ਇੱਕ ਚੀਜ਼ ਪੁੱਛਦਾ ਤੁਹਾਨੂੰ, ਆ ਕੀ ਹੈ ਜੇ ਤੁਹਾਨੂੰ ਜ਼ਿਆਦਾ ਹੀ ਕਿਸਾਨੀ ਬਾਰੇ ਨੌਲੇਜ ਹੈ, ਦੱਸੋ ਕੀ ਹੈ? ਬੈਂਗਣ? ਭਾਈ ਬੈਂਗਣ ਨਹੀਂ ਹੈ। ਫਿਰ ਕੀ ਹੈਗਾ? ਇਹ ਲੰਬਾ ਬੈਂਗਣ, ਇੱਕ ਹੁੰਦਾ ਚੌੜਾ ਬੈਂਗਣ, ਇਹ ਲੰਬਾ ਬੈਂਗਣ। ਸਹੀ ਗੱਲ ਹੈ। ਤੇ ਭਾਈ ਆ ਕੀ ਹੈ? ਇਹਨੂੰ ਕਹਿੰਦੇ ਹੈ, ਓਏ ਹੋਏ ਇੱਥੇ ਫਸ ਗਏ ਭਾਈ, ਦੱਸਦਾ ਤੁਹਾਨੂੰ, ਰੈੱਡ ਜੇ ਕਲਰ ਦਾ ਹੁੰਦਾ ਅੰਦਰੋਂ, ਚਚੁੰਦਰ। ਹਾਂ ਚਚੁੰਦਰ ਹੈ ਕੁਝ, ਕੀ ਬਾਤ ਹੈ, ਕੀ ਬਾਤ ਹੈ, ਹੈਨਾ? ਸਮਝੇ ਸਮਝੇ ਭਾਈ, ਪਤਾ ਤੁਹਾਨੂੰ ਚਚੁੰਦਰ ਕੁਝ ਇਦਾਂ ਹੁੰਦਾ ਭਾਜੀ। ਹੁਣ ਜ਼ਾਇਕੇ ਦੀ ਜੇ ਗੱਲ ਕੀਤੀ ਜਾਏ, ਆਪ ਤੁਸੀਂ ਬਣਾ ਲੈਂਦੇ ਕੋਈ, ਮਤਲਬ ਕਰਕੇ ਕਰਕੇ ਕਿਚਨ ਟਰਾਈ ਕਰੇ? ਮੈਂ ਚਿਕਨ ਦਾ ਬਹੁਤ, ਚਿਕਨ ਬਣਾਉਣ ਦਾ ਬਹੁਤ ਸ਼ੌਕੀਨ ਹਾਂ, ਔਰ ਮੇਰੀ ਜਿਹੜੀ ਟੀਮ ਹੁੰਦੀ ਹੈ ਨਾਲ, ਅਸੀਂ ਕਈ ਜਿੱਦਾਂ ਫਰੀ ਹੁੰਦੇ ਹਾਂ ਕੰਮ ਤੋਂ, ਅਤੇ ਕਈ ਵਾਰ ਅਸੀਂ ਜਿੱਦਾਂ ਰੋਅ ਏਰੀਆ ਜਿੱਦਾਂ ਕੋਈ ਪਹਾੜ 'ਤੇ ਚਲੇ ਗਏ, ਉੱਥੇ ਪਾਰਟੀਜ਼ ਕੀਤੀਆਂ, ਅਤੇ ਉੱਥੇ ਆਪ ਹੀ ਚਿਕਨ ਬਣਾਈ ਦਾ, ਫਿਰ ਕੋਈ ਫਾਰਮ ਹਾਊਸ ਚਲੇ ਗਏ, ਉੱਥੇ ਵੀ ਆਪ ਬਣਾਈ ਦਾ। ਮੈਨੂੰ ਲੱਗਦਾ ਕਿ ਤੁਸੀਂ ਵੀ ਕੁਝ ਬਣਾਉਣਾ ਜਾਣਦੇ ਹੋਗੇ, ਪੰਜਾਬੀ ਹੈਗੇ ਆ, ਔਰ ਸਵਾਦ ਬਾਰੇ ਤੇ ਮੈਂ ਭਾਈ ਸਿਰਫ ਗੱਲਾਂ ਜਾਣਦੇ, ਅਸੀਂ ਜਾਂ ਤਾਂ ਗੱਲਾਂ ਬਣਾ ਲਈ ਦੀਆਂ ਜਾਂ ਪਲਾਨ ਬਣਾ ਲਈ ਦੇ, ਹੋਰ ਕੁਝ ਨਹੀਂ ਬਣਾਈ ਦਾ। ਅਤੇ ਭਾਈ ਇੱਥੇ ਹੁਣ ਅਸੀਂ ਘੁੰਮਣਾ ਫਿਰਨਾ, ਤੇ ਕੀ ਤੁਸੀਂ ਖਾਸ ਤੌਰ ਤੇ ਅੱਜ ਖਾਣਾ ਜਿਹੜਾ ਸਾਡੇ ਨਾਲ ਪਸੰਦ ਕਰੋਗੇ? ਹੁਣ ਫੂਡ ਸਟ੍ਰੀਟ ਹੈ, ਪੰਜਾਬੀ ਬਹੁਤ ਟਰਾਈ ਕਰ ਲਿਆ, ਪੰਜਾਬੀ ਤੇ ਅਸੀਂ ਖਾਂਦੇ ਹੀ ਰਹਿੰਦੇ ਹਾਂ। ਹੁਣ ਆਪਾਂ ਕੋਈ ਜਿੱਦਾਂ ਕਰਨਾਟਕ ਹੋ ਗਿਆ, ਤਾਮਿਲਨਾਡੂ, ਜੋ ਮੈਂ ਇੱਥੇ ਦੇਖ ਰਿਹਾ ਸਟਾਲਸ ਲੱਗਿਆ, ਉਹ ਟਰਾਈ ਕਰਾਂਗੇ। ਕੀੜੇ ਮਕੌੜੇ ਖਾਣੇ? ਮਤਲਬ ਹਾਂ, ਕੀੜੇ ਮਕੌੜੇ ਬਿਲਕੁਲ ਨਹੀਂ, ਆਪਾਂ ਸਬਜ਼ੀਆਂ ਟਰਾਈ ਕਰਾਂਗੇ। ਅੱਛਾ, ਸਬਜ਼ੀਆਂ ਟਰਾਈ ਕਰਾਂਗੇ, ਚਲੋ ਫਿਰ ਆਓ ਜੀ, ਆਓ। ਅੱਛਾ, ਬੰਦਾ ਕਹਿੰਦੇ ਜਿੱਦਾਂ ਮਰਜ਼ੀ ਤਗੜਾ ਹੋਵੇ, ਪਰ ਗੋਲ ਗੱਪੇ ਅੰਦਰੇੜੀ ਤੇ ਆ ਕੇ ਉਹਨੂੰ ਕੋਲੀ ਫੜ ਕੇ ਖੜਾ ਹੋਣਾ ਪੈਂਦਾ। ਸੋ ਆਪਾਂ ਤਿੰਨੇ ਜਣੇ ਇਸ ਟਾਈਮ ਕੋਲੀਆਂ ਫੜ ਕੇ ਖੜੇ ਹਾਂ, ਔਰ ਗੁਲਾਬ ਕੀ ਸਪੈਸ਼ਲ ਕੀ ਹੈ ਇਸ ਆਪਕੇ ਗੋਲ ਗੱਪੋ ਕੇ ਬਾਰੇ ਮੇਂ? ਗੋਲਪੇ ਵਾਲੇ ਤੀਖਾ ਪਾਣੀ ਸਪੈਸ਼ਲ ਹੁੰਦਾ ਹੈ ਹਮਾਰਾ। ਤੀਖਾ? ਤੀਖਾ ਤੀਖਾ ਪਾਣੀ, ਦੇਖੋ ਯਾਰ ਪੱਟੀਆਂ ਪੁੱਟੀਆਂ ਨਾ ਕਰਾਉਣੀਆਂ ਪੈਣ ਬਾਅਦ ਚ। ਸਪੈਸ਼ਲ ਹੁੰਦਾ ਕਿ ਗਿੰਜਰ ਹੈ। ਅੱਛਾ, ਇਹ ਸਵੀਟ ਪਾਣੀ ਮਿੱਠਾ। ਅੱਛਾ, ਇਹ ਨਿੰਬੂ ਲੈਮਨ ਹੈ, ਔਰੇਂਜ ਫਲੇਵਰ ਹੈ, ਪਾਈਨਐਪਲ। 6 ਤਰ੍ਹਾਂ ਦਾ ਪਾਣੀ, 6 ਤਰੀਕੇ ਦਾ ਪਾਣੀ। ਯਾਰ ਇਹ ਤਾਂ ਮਜ਼ਾ ਆਇਆ ਭਾਜੀ, ਸਟਾਰਟ ਸਹੀ ਹੋਇਆ ਕਿ? ਬਹੁਤ ਵਧੀਆ, ਚਟਪਟਾ ਸਟਾਰਟ ਹੈ। ਸਟਾਰਟਿੰਗ ਦੇ ਵਿੱਚ ਹੀ ਮਤਲਬ ਬੜਾ ਕਾਮਨ ਹੈ, ਐਵਰੀਬਾਡੀ ਨੋਸ ਗੋਲਗੱਪਾ, ਔਰ ਹਰ ਕੋਈ ਖਾਂਦਾ ਹੈ, ਪਰ ਹੁਣ ਆਪਾਂ ਕੁਝ, ਪਰ ਜੋ ਮਰਜ਼ੀ ਹੈ, ਜਿੰਨੀਆਂ ਵੀ ਬੀਬੀਆਂ, ਤਾਮਿਲਨਾਡੂ ਵਗੈਰਾ ਟਰਾਈ ਕਰਾਂਗੇ ਹੁਣ, ਜਿੰਨੀਆਂ ਵੀ ਬੀਬੀਆਂ ਇਸ ਟਾਈਮ ਆਪਾਂ ਨੂੰ ਦੇਖ ਰਹੀਆਂ, ਉਹਨਾਂ ਦੇ ਮੂੰਹ 'ਚ ਪਾਣੀ ਦੇ ਆ ਜਾਣਾ ਪੱਕਾ, ਆਪਾਂ ਗਾ ਲਏ ਆ ਤੁਹਾਨੂੰ ਕਹਿੰਦੀ ਹੋਣੀ, ਹੁਣ ਜਾ ਕੇ ਕਹਿਣਗੇ ਹਸਬੈਂਡ ਨੂੰ, ਉਹ ਦੇਖੋ ਖਾਂਦੇ ਪਏ ਨੇ, ਤੁਸੀਂ ਸਾਨੂੰ ਵੀ ਲੈ ਕੇ ਚੱਲੋ, ਸਾਨੂੰ ਵੀ ਲੈ ਕੇ ਚੱਲੋ ਭਾਜੀ। ਉਹਨਾਂ ਵਾਸਤੇ ਕੋਈ ਖਾਸ ਕੋਈ ਗਾਣਾ ਹੋ ਜਾਏ, ਤਾਂ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਤਸੱਲੀ ਹੋ ਜਾਏ, ਕਿਉਂਕਿ ਖਾਣਾ ਉਹਨਾਂ ਨੇ ਬਾਅਦ 'ਚ, ਗਾਣਾ ਪਹਿਲਾਂ ਹੀ ਆ ਜਾਏ, ਗਾਣਾ ਪਹਿਲਾਂ ਹੀ ਆ ਜਾਏ। ਮੈਂ ਤਾਂ ਖਾਣੇ 'ਤੇ ਹੀ ਗਾਣਾ ਗਾਵਾਂਗਾ ਕਿ ਖਾਓ ਪੀਓ ਐਸ਼ ਕਰੋ ਮਿੱਤਰੋ, ਉਹ ਖਾਓ ਪੀਓ ਐਸ਼ ਕਰੋ ਮਿੱਤਰੋ,
ਦਿਲ ਪਰ ਕਿਸੇ ਦਾ ਦੁਖਾਇਓ ਨਾ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਤੇ ਟਾਈਮ ਸਿਰ ਜਿਹੜੇ ਆਪਣਾ ਵਾਈਫ ਨੂੰ ਸਾਰੇ ਲੈ ਜਾਓ ਤੇ ਗੋਲਗੱਪੇ ਖਵਾਓ ਫਟਾਫਟ, ਨਹੀਂ ਤਾਂ ਨਾਰਾਜ਼ ਹੋ ਜਾਣਾ ਇਹਨਾਂ ਨੇ। ਭਾਜੀ ਜਿਵੇਂ ਤੁਸੀਂ ਕਹਿ ਰਹੇ ਸੀ ਵਧੀਆ ਲਿਖਿਆ, ਨੋਮੈਡਿਕ ਕੁਜ਼ੀਨ ਆਫ ਇੰਡੀਆ ਕੀ ਵੈਰਾਈਟੀ ਕੋ, ਮਤਲਬ ਐਕਸਾਈਟਮੈਂਟ ਜੀ ਹੋ ਰਹੀ ਜਾਨੀ ਹੈ। ਬਿਲਕੁਲ ਬਿਲਕੁਲ, ਪਤਾ ਲੱਗਣਾ ਚਾਹੀਦਾ। ਆਜੋ ਆਜੋ ਆਜੋ, ਭਰਾ ਖੜੇ ਆ ਤੇ ਮੈਨੂੰ ਲੱਗਦਾ ਕੋਈ ਪੰਜਾਬ ਤੋਂ ਰਿਲੇਟਿਡ ਹੀ ਹੈ ਕਿ ਨਹੀਂ। ਭਾਜੀ ਕੀ ਹਾਲ ਚਾਲ ਹੈ? ਬਿਲਕੁਲ ਵਧੀਆ, ਤੁਸੀਂ ਭਾਈ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਅੱਛਾ, ਜਾਨਣਾ ਚਾਹਾਂਗੇ ਕਿ ਮਤਲਬ ਦੇਖਣ 'ਚ ਤਾਂ ਬੜਾ ਖੂਬਸੂਰਤ ਜਿਹਾ ਸਾਰਾ ਮਾਹੌਲ ਲੱਗ ਰਿਹਾ ਹੈ, ਕਿ ਹੈ ਸਾਰੀ ਜੰਗਲਿਆਂ ਦੀ ਪ੍ਰੋਡਕਟ? ਹਾਂਜੀ, ਜੰਗਲ ਤੋਂ ਆਈ ਨੇ ਪ੍ਰੋਡਕਟ। ਅੱਛਾ ਅੱਛਾ, ਜੰਗਲੀ ਪ੍ਰੋਡਕਟਸ? ਜੰਗਲੀ ਪ੍ਰੋਡਕਟਸ ਨੇ ਕੀ ਜੰਗਲ ਤੋਂ ਕੀ ਤੁਸੀਂ ਮਤਲਬ? ਗੋਕੂਨ ਹੈਗਾ, ਇਹ ਕਦੀ ਵੇਖਿਆ ਹੋਗਾ ਸਾਡੇ ਗਾਂ ਤੇ ਗੋਕੂਨ ਚੁੱਕਿਆ ਹੋਇਆ ਰਹਿੰਦਾ ਸੀ ਆਟਾ ਦੇ ਰਿਹਾ ਤਾਂ। ਹਾਂਜੀ ਹਾਂਜੀ, ਉਹੀ ਹੈ। ਅੱਛਾ, ਇਸ ਤੋਂ ਟੀ ਬਣੀ ਹੋਈ ਹੈ, ਹਰਬਲ ਟੀ। ਵੈਰੀ ਗੁੱਡ, ਓਕੇ। ਇਸ ਦੇ ਅੰਦਰ ਮੱਕੇ ਦਾ ਬਾਲ ਹੁੰਦਾ ਨਾ, ਉਹ ਅਸੀਂ ਪਾਇਆ ਇਸ 'ਚ। ਓਕੇ, ਸਪੈਸ਼ਲ ਫਲੇਵਰ ਦੇਣ ਵਾਸਤੇ? ਹਾਂ, ਨਹੀਂ ਨਹੀਂ, ਸਪੈਸ਼ਲ ਫਲੇਵਰ ਦੇਣ ਵਾਸਤੇ। ਇਹਦਾ ਫਲੇਵਰ ਤੁਹਾਨੂੰ ਇੰਨਾ ਪਸੰਦ ਨਹੀਂ ਆਏਗਾ, ਲੇਕਿਨ ਇਹਦਾ ਫਾਇਦੇ ਬਹੁਤ ਨੇ। ਅੱਛਾ, ਜਿਵੇਂ ਤੁਹਾਡੀ ਆਈਸ ਟੀ ਔਰ ਲਿਫਟਿੰਗ ਦੀ ਵੇਟ ਲੂਜ਼ ਕਰਦੀ, ਇਹ ਵੀ ਵੇਟ ਲੂਜ਼ ਕਰਦੀ ਹੈ। ਇਹਦੇ ਜਿਵੇਂ ਤੁਹਾਨੂੰ ਪੱਥਰੀ ਹੁੰਦੀ ਨਾ, ਉਹਨੂੰ ਹਟਾ ਦੇਈਏ। ਇਹ ਹੋਰ ਵੀ ਬਹੁਤ ਫਾਇਦੇ ਨੇ ਇਹਦੇ। ਤੁਸੀਂ ਚਾਹ ਨੂੰ ਨਾਂ ਕੀ ਦਿੱਤਾ ਹੈ? ਗੋਖੁਰ, ਗੋਖੁਰ ਕੇਸਰ ਚਾਏ। ਗੋਖੁਰ ਕੇਸਰ ਚਾਏ, ਵੈਰੀ ਗੁੱਡ। ਥੋੜਾ ਜਿਹਾ ਕੇਸਰ ਪਾਇਆ ਸੀ। ਗੋਖੁਰ ਕੇਸਰ ਚਾਏ, ਟੇਸਟੀ ਨਾ? ਟੇਸਟ ਉਹ ਟੇਸਟ ਹੈ ਭਾਜੀ, ਗੋਖੁਰ ਕੇਸਰ ਚਾਏ, ਕਿਉਂ ਕਿਉਂ ਨਾ ਟਰਾਈ ਕੀ ਜਾਏ। ਹਾਂ ਬਿਲਕੁਲ। ਆਉਂਦੇ ਭਾਜੀ, ਤੋਂ ਮੈਨੂੰ ਯਾਦ ਹੈ ਜਿਵੇਂ ਕਹਿ ਰਹੇ ਕਿ weight, ਅੱਜ ਕੱਲ weight loss ਦਾ ਹੈ। ਵੇਖੋ ਯੰਗ ਵੀਰ ਨੇ ਵੀ weight gain ਹੀ ਨਹੀਂ ਕੀਤਾ ਕਦੀ। gain ਹੀ ਨਹੀਂ ਹੋਇਆ, loss ਕੀ ਹੋਣਾ, ਪਹਿਲੇ ਤਾਂ ਬਣਿਆ ਹੀ ਨਹੀਂ weight। ਤੁਸੀਂ ਮਤਲਬ ਫਿਟਨੈਸ ਦਾ ਪ੍ਰੋਪਰ ਧਿਆਨ ਰੱਖਦੇ ਹੋ? ਕਰਦੇ ਹੀ ਦਾ। ਅੱਜ ਮੈਂ ਫਿਟਨੈਸ ਦਾ ਸਿਸਟਮ ਖਰਾਬ ਹੋ ਗਿਆ, ਅੱਜ ਜਿਮ ਦਾ ਸਾਰੀ ਕਸਰ ਕੱਟ ਦੇਣੀ ਆ। ਅੱਜ ਤਾਂ ਗੋਲਗੱਪੇ 5-7 ਮਾਰ ਲਏ ਭਾਜੀ ਨੇ, ਹੈ ਬਸ ਉੱਥੇ ਹੀ ਕੰਮ ਖਤਮ। ਭਈਆ ਕਰੋ ਟ੍ਰਾਈ, ਲਓ ਤੁਸੀਂ ਵੀ ਟ੍ਰਾਈ ਕਰੋ ਸਾਰੇ ਸਵਾਦ ਅਨੁਸਾਰ। ਭਾਈ ਤੁਸੀਂ ਭਰ ਕੇ ਕਿਉਂ ਨਹੀਂ ਦੇ ਰਹੇ? ਭਰ ਕੇ ਦਾ ਨਹੀਂ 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 ਭਾਜੀ, ਮੈਂ ਮਜ਼ਾਕ ਕਰ ਰਿਹਾ। ਸਿਹਤ ਲਈ ਤਾਂ ਵਧੀਆ ਹੈ, ਸਿਹਤ ਲਈ ਗੱਲ ਵਧੀਆ ਹੈ, ਪਰ ਮੈਨੂੰ ਸਮਝ ਨਹੀਂ ਆਈ ਟੇਸਟ ਦਾ। ਇਹਦੇ ਵਿੱਚ ਛੱਲੀ ਦੇ ਜਿਹੜੇ ਬਾਲ ਪਾਏ ਤੁਸੀਂ ਨਾ, ਇਹ ਦੇਖ ਕੇ ਮੈਨੂੰ ਸਿਹਤ ਲਈ ਠੀਕ ਹੈ। ਓਕੇ, ਬਸ ਖੰਡ ਨਹੀਂ ਹੈਗੀ, ਬਾਕੀ ਸਭ ਕੁਛ ਓਕੇ ਹੈ। ਬਟ ਇਟਸ ਗੁੱਡ ਫੋਰ ਹੈਲਥ। ਤੁਸੀਂ ਸਾਰੇ ਵੀ ਜਿਹੜੇ ਦੇਖ ਰਹੇ ਹੋ, ਸਾਰੇ ਗੋਕੁਰ ਚਾਏ, ਗੋਕੁਰ ਕੇਸਰ ਚਾਏ, ਇਹ ਬਣਦੀ ਕਿੱਦਾਂ ਹੈ, ਕਿੱਦਾਂ ਬਣਾਈ ਜਾਂਦੀ ਹੈ? ਦੋ ਪਲੋਟ ਪਾ ਦਿੱਤੇ, ਉਹਦੇ ਬਾਅਦ ਬਸ ਇੱਕ ਉਬਾਲੀ ਲੈਣੀ। ਅੱਛਾ, ਅਤੇ ਉਹ ਬਸ ਕੰਪਲੀਟ ਹੈ, ਉਸ 'ਚ ਹੋਰ ਕੁਛ ਵੀ ਨਹੀਂ ਕਰਨਾ। ਠੀਕ, ਬਹੁਤ ਈਜ਼ੀ ਹੈ। ਗੋਕੁਰ ਪਾਇਆ ਅਤੇ ਨਾਲ ਜਿਹੜੇ ਛੱਲੀ ਦੇ ਉੱਤੇ ਜਿਹੜੇ ਉਹ ਲੱਗੇ ਹੁੰਦੇ ਆ, ਆ ਜੀ ਸਪੈਸ਼ਲ ਚੀਜ਼ ਜਿਹੜੀ ਪਾਉਂਦੇ ਆ ਚਾਹ ਦੇ ਵਿੱਚ। ਗੋਕੁਰ ਦੂਸਰੀ ਮੰਗਣਗੇ ਇੱਕੋ ਗਲਾਸ ਦੋ ਮਹਿਮਾਨਾਂ ਨੂੰ, ਆਪੇ ਦੂਜਾ ਨਹੀਂ ਮੰਗਣਗੇ। ਬਟ ਮੈਨੂੰ ਵਾਕਈ ਮਤਲਬ ਮੇਰਾ ਗਲਾ ਬਿਲਕੁਲ ਫਰੈਸ਼ ਹੋ ਗਿਆ, ਮਤਲਬ ਪੀ ਕੇ ਮਤਲਬ ਵਧੀਆ ਫੀਲ ਹੋ ਰਿਹਾ ਮੈਨੂੰ ਸੱਚੀ। ਥੈਂਕ ਯੂ ਸੋ ਮਚ ਭਾਜੀ। ਸੈਲਫੀ ਦੀ ਡਿਮਾਂਡ ਹੋਈ ਆ, ਸੈਲਫੀਆਂ ਵੀ ਨਾਲ ਨਾਲ ਚੱਲ ਰਹੀਆਂ, ਮਜ਼ੇ ਆ ਰਹੇ ਪੂਰੇ ਪੂਰੇ ਨਾਲ ਨਾਲ ਆਪਾਂ। ਮੇਰੀ ਮੈਂ ਜ਼ਿਆਦਾ ਪੋਲਿਸੀ ਚਾਹ ਇਸ ਕਰਕੇ ਮੁੱਕੀ ਨਹੀਂ। ਤੁਹਾਨੂੰ ਯਾਦ ਆ ਗਿਆ ਇੱਕਦਮ, ਵੀਰ ਜੀ ਨੇ ਯਾਦ ਲਾਤਾ। ਤੁਹਾਡੇ ਵਾਸਤੇ ਇਹਨਾਂ ਨੇ ਸੈਲਫੀ ਸਟਿੱਕ ਕੱਢ ਲਈ, ਮੇਰੇ ਨਾਲ ਇਹਨਾਂ ਨੇ ਉੱਦਾਂ ਹੀ ਲੈ ਲਈ ਸੀ। ਵਾਓ, ਮੇਰੀ ਹਾਈਟ ਵਧੀ ਹੈ ਨਾ, ਉਹਦੇ ਨਾਲ ਫੋਟੋ ਵਧੀਆ ਆਉਂਦੀ ਹੈ, ਰਾਈਟ? ਹਾਂ ਹਾਂ, ਜਾ ਕੀ ਚੱਲ ਭਾਜੀ, ਓਬਰਾਏ ਹੋਟਲ ਦੇ ਵਿੱਚ ਸ਼ੈਫ ਨੇ। ਅੱਛਾ, ਵੈਰੀ ਗੁੱਡ, ਹੁਣ ਆਵਾਂਗੇ ਤੇ ਤੁਹਾਨੂੰ ਯਾਦ ਕਰਾਂਗੇ। ਆਲ ਦਾ ਬੈਸਟ ਭਾਜੀ, ਮਿਲਦੇ ਜੀ। ਮਤਲਬ ਇਹ ਡਸਟਬਿਨ ਵੀ ਬੜੇ ਸੱਭਿਆਚਾਰਕ ਜਿਹਾ ਦੇਖ ਲਓ, ਵੀ ਇੱਦਾਂ ਚੁੱਕ ਕੇ ਤੁਹਾਨੂੰ ਐਨ ਵਿੱਚ ਪਾਉਣਾ ਪੈਂਦਾ ਬੜੇ ਆਰਾਮ। ਸਵੱਛ ਭਾਰਤ ਅਭਿਆਨ ਵੀ ਨਾਲ ਨਾਲ ਚੱਲ ਰਿਹਾ ਡਸਟਬਿਨ ਵੀ। ਭਾਜੀ ਰਾਜਸਥਾਨ ਤੁਸੀਂ ਸ਼ੋਅ ਵੀ ਕਰਨ ਜਾਂਦੇ ਰਹਿੰਦੇ? ਬਿਲਕੁਲ ਬਿਲਕੁਲ, ਰਾਜਸਥਾਨੀ ਤਾਂ ਆਪਾਂ ਜ਼ਰੂਰ ਟਰਾਈ ਕਰਾਂਗੇ। ਇੱਧਰ ਰਾਜਸਥਾਨੀ ਕਿਆ ਬਾਤ ਭਾਜੀ, ਇਹ ਮਤਲਬ ਕੁੱਲੜ ਵੀ ਵਧੀਆ ਨੇ ਬਹੁਤ। ਕਿਆ ਕਿਆ ਸਪੈਸ਼ਲ ਹੈ? ਹਾਂ ਸਰ, ਦੈਟ ਇਜ਼ ਲਾਲ ਮਾਸ ਦੈਟ ਮਟਰ। ਓਕੇ, ਯਾ ਸਰਵਿੰਗ ਵਿਦ ਬਾਟੇ ਕੀ ਕਿਚੜੀ। ਓਕੇ, ਦਿਸ ਦਾਲ ਚਾ ਦਾਲ ਚੂਰਮਾ ਬਾਟੀ ਦਾਲ ਚੂਰ। ਭਾਈ ਉਹ ਪਗੜੀ ਦੇ ਸਕਦੇ ਹੋ? ਨਹੀਂ, ਨੋਟ ਕਿਸੇ ਹੋ ਠੀਕ ਹੋ ਬਾਰੀ ਹੋਟ ਹੋਟ ਦਾਦਾ ਮਾਰੇ। ਇਹ ਰਾਜਸਥਾਨ ਦੀ ਸਪੈਸ਼ਲਿਟੀ। ਅੱਛਾ, ਇਹ ਬੀਚ ਮੇ ਕਾ ਡਾਲ ਹੈ? ਹਾਂ ਸਰ, ਇਹ ਹਾਂ ਦੇਸੀ ਘੀ ਹੈ ਸਰ। ਨਹੀਂ ਨਹੀਂ ਨਹੀਂ, ਇਹ ਜੋ ਅਭੀ ਬੀਚ ਮੇ ਜੋ ਡਾਲ ਹੈ। ਹਾਂ ਸਰ, ਇਹ ਬਾਟੀ ਹੈ। ਬਾਟੀ, ਦਾਲ ਬਾਟੀ, ਬਾਟੀ ਚੂਰਮਾ, ਦਾਲ ਬਾਟੀ ਚੂਰਮਾ। ਇਹਨੂੰ ਖਾਊਗਾ ਹੁਣ ਪੰਜਾਬੀ, ਸੂਰਮਾ ਸੂਰਮਾ। ਆਓ ਤੁਸੀਂ ਨਹੀਂ ਟਰਾਈ ਕਰਨਾ? ਮੈਂ ਕਰਨਾ ਵੀਰੇ ਟਰਾਈ, ਮੈਂ ਤਾਂ ਜ਼ਿਆਦਾ ਪਾਉਣ ਵਾਲਾ ਨਾ, ਤੁਹਾਨੂੰ ਪਤਾ ਹੀ ਆ। ਸਰ ਇੱਕ
हाँ जी हाँ जी बिल्कुल करा जी क्या बात है इन्नी दूर आए हैं राजस्थान आए हैं कुछ से ट्राई करके जावे मतलब भाजी मैं लग रहा है यही जगह है जिते मतलब आपने भी ट्राई किया कि नहीं अच्छा अभी खिला ही रहे हो एंड जे जड़े ट्राई नहीं किया खा चुके बहुत अच्छा नहीं हम भी खा चुके वैसे हमने पहली बार नहीं देखा हम भी खा चुके वैसे पर ये टेस्ट डिफरेंट ओके एंड में दो पीस अपने लिए बचा लेने आपने ठीक है नहीं मैंने पहली बार अपनी लाइफ में पहली बार दाल बाटी चूरमा खाता अच्छा दाल बाटी चूरमा जिन्हों खाऊगा पंजाबी चूरमा भाजी पर जब परफॉर्म करन जाते हो बकरी बकरी जगह तुझे करते हो उदो मतलब कि इतना टाइम नहीं मिलता कि उससे जाके उससे ਇੱਕ ਹੁੰਦਾ ਨਾ ਪੰਜਾਬੀਆਂ ਦੀ ਆਦਤ ਹੈ ਕਮਰੇ 'ਚ ਗਏ ਅਤੇ ਔਡਰ ਕੀਤਾ ਹੀ ਸਿਰਫ ਇਕੱਲਾ ਬਟਰ ਚਿਕਨ ਅਤੇ ਨਾਲ ਨਾਲ ਮੰਗਾ ਲਏ ਦੇ ਚੌਲ ਅੱਛਾ ਪੰਜਾਬੀਆਂ ਲੱਗਦਾ ਸਭ ਤੋਂ ਮਹਿੰਗੀ ਡਿਸ਼ ਹੀ ਉਹ ਹੈ ਸਾਨੂੰ ਸਵਾਦ ਹੀ ਉਹਦੇ 'ਚ ਆਉਂਦਾ ਗਏ ਸਿੱਧਾ ਹੋਟਲ 'ਚ ਚੈੱਕ ਇਨ ਕੀਤਾ ਕਹਿੰਦੇ ਸਾਰੇ ਜਦੋਂ ਟੀਮ ਪੁੱਛਦੀ ਕੀ ਖਾਣਾ ਬਟਰ ਚਿਕਨ ਹੁਣ ਤਾਂ ਹੁਣ ਟੀਮ ਨੂੰ ਵੀ ਪਤਾ ਲੱਗ ਗਿਆ ਹੁਣ ਤਾਂ ਉਹ ਵੀ ਪੂਰੀ ਅਜੀ ਮੀਲ ਹੋਣ ਲੱਗ ਗਈ ਹੁਣ ਪੁੱਛਣ ਲੱਗ ਪਏ ਬਟਰ ਚਿਕਨ ਤੋਂ ਇਲਾਵਾ ਹੋਰ ਕੀ ਖਾਓਗੇ ਇਹ ਤਾਂ ਤੁਸੀਂ ਖਾਓਗੇ ਖਾਓਗੇ ਪੰਜਾਬ ਦਾ ਸਟੇਟ ਫੂਡ ਬਟਰ ਚਿਕਨ ਡਿਕਲੇਅਰ ਕਰ ਮੈਨੂੰ ਲੱਗਦਾ ਮੈਂ ਜਿਹੜੀ ਵੀ ਸਟੇਟਾਂ 'ਤੇ ਮੈਂ ਜਾਂਦਾ ਉਹ ਤਾਂ ਯੂਜਲੀ ਮੇਰਾ ਮੈਂ ਹੁਣ ਅਮਰੀਕਾ ਦੇ ਟੂਰ 'ਤੇ ਸੀਗਾ ਉੱਥੇ ਵੀ ਮੈਨੂੰ ਐਂ ਹੁੰਦਾ ਸੀ ਕਿ ਨਹੀਂ ਯਾਰ ਇੱਥੇ ਬਟਰ ਚਿਕਨ ਮਿਲ ਜਾਵੇ ਉੱਥੇ ਬਹੁਤ ਮਿਸ ਕੀਤਾ ਮੈਂ ਕੋਈ ਨਹੀਂ ਭਾਅ ਜੀ ਹੁਣ ਅਸੀਂ ਪੰਜਾਬ ਦਾ ਸਟਾਲ ਵੀ ਲੱਭਦੇ ਹਾਂ ਕੋਈ ਨਹੀਂ ਇਹਨੂੰ ਕਦਮ ਕਰ ਲਈ ਭਾਅ ਜੀ ਉਹ ਪੰਜਾਬ ਦਾ ਲੱਭ ਰਹੇ ਸੀ ਉੱਧਰ ਮੈਨੂੰ ਸਾਗ ਦੀ ਖੁਸ਼ਬੂ ਆ ਗਈ ਹਾਂ ਜਦੋਂ ਸਾਗ ਦੀ ਖੁਸ਼ਬੂ ਆ ਗਈ ਫਿਰ ਤਾਂ ਰੁਕਣਾ ਬੰਦ ਹੈ ਕਿ ਨਹੀਂ ਅਸੀਂ ਪਲਾਨ ਕੀਤਾ ਸੀਗਾ ਸਭ ਤੋਂ ਲਾਸਟ ਵਾਹ ਵਾਹ ਇੱਧਰ ਮਤਲਬ ਬਿਲਕੁਲ ਖਾਣਾ ਬਣਦਾ ਇਹਨੂੰ ਟੇਸਟ ਕਿੱਦਾਂ ਕਰਾਉਂਗੇ ਤੁਸੀਂ ਹੁਣ ਸਰਸੋਂ ਦਾ ਸਾਗ ਤੁਸੀਂ ਭਾਈ ਇਹ ਤੁਹਾਡੇ ਵਾਸਤੇ ਭਾਈ ਨਹੀਂ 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 ਐਕਸਟਰਾ ਘਿਓ ਵਾਲਾ ਤੁਹਾਡੇ ਵਾਸਤੇ ਇਸ ਲਈ ਨਾ ਤੁਸੀਂ ਯਾਰ ਸਾਰੀ ਕਸਰ ਕਢਾਣੀ ਮੇਰੀ ਆ ਲਓ ਤੁਸੀਂ ਨਾਲ ਲਓ ਜੇ ਬਾਤ ਕੀ ਬਾਤ ਹੈ ਆਹਾ ਮੱਕੀ ਦੀ ਰੋਟੀ ਵੀ ਲੈ ਆਓ ਫਟਾਫਟ ਸਾਗ ਦਾ ਤੇ ਫਿਰ ਮੁਕਾਬਲਾ ਹੈ ਨਹੀਂ ਨਾ ਬੜੇ ਸਟਾਲ ਘੁਮਲੇ ਪਰ ਗੱਲ ਬਣੀ ਨਹੀਂ ਆਪਣੇ ਪੰਜਾਬ 'ਚ ਤਾਂ ਇੰਨਾ ਸਾਗ ਖਾਂਦੇ ਆ ਜਦੋਂ ਤੱਕ ਸਾਗ ਖਾ ਖਾ ਕੇ ਮੂੰਹ ਨਹੀਂ ਨਹਾਰਾ ਹੋ ਜਾਂਦਾ ਉਦੋਂ ਤੱਕ ਸਾਗ ਖਾਣਾ ਬੰਦ ਨਹੀਂ ਕਰਦੇ ਸਰਦੀਆਂ 'ਚ ਆਹਾ ਮਜ਼ਾ ਆ ਗਿਆ ਹਰਾ ਅਗਰ ਮੱਕੀ ਦੀ ਰੋਟੀ ਹੋਗੀ ਤਾਂ ਹੋਰ ਮਜ਼ਾ ਆਉਣੇ ਵਾਲੀ ਹੈ ਮੱਕੀ ਦੀ ਰੋਟੀ ਦੀ ਵੇਟ ਇੰਨੀ ਚੱਲ ਰਹੀ ਹੈ ਮਤਲਬ ਇੰਨੀ ਵੇਟ ਕੈਟਰੀਨਾ ਕੈਫ ਦੀ ਨਹੀਂ ਕਰਨੀ ਪੈਂਦੀ ਜਿੰਨੀ ਅੱਜ ਮੱਕੀ ਦੀ ਰੋਟੀ ਦੀ ਵੇਟ ਕਰਨੀ ਪੈ ਰਹੀ ਹੈ ਔਰ ਸਪੈਸ਼ਲ ਪੰਜਾਬ ਦੇ ਕਾਊਂਟਰ ਤੇ ਕਿਉਂਕਿ ਪੰਜਾਬ ਦੇ ਕਾਊਂਟਰ ਤੇ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਦੀ ਡਿਮਾਂਡ ਹੁੰਦੀ ਹੈ ਉਹ ਇਸੇ ਚੀਜ਼ ਦੀ ਡਿਮਾਂਡ ਹੁੰਦੀ ਹੈ ਮੱਕੀ ਦੀ ਰੋਟੀ ਦੀ ਇਸੇ ਕਰਕੇ ਇਸ ਚੀਜ਼ ਦੀ ਵੇਟ ਕਰਨੀ ਪੈ ਰਹੀ ਹੈ ਨਾ ਤੇ ਆਪਾਂ ਵੇਟ ਕਰਾਂਗੇ ਸਾਗ ਖਾ ਖਾ ਲੱਗਣੀ ਹੈ ਤਦ ਤੱਕ ਅਸੀਂ ਕੋਈ ਹੋਰ ਸਟਾਲ ਹੋ ਕੇ ਆਈਏ ਹਾਂ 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 ਉਦੋਂ ਹੋਰ ਇੱਕ ਚੱਕਰ ਮਾਰ ਕੇ ਆਉਂਦੇ ਹਾਂ ਤੇ ਨਾਲੇ ਆਪਾਂ ਫਿਰ ਇੱਥੇ ਆ ਕੇ ਖਾਣਾ ਥੈਂਕ ਯੂ ਠੀਕ ਹੈ ਮੱਕੀ ਦੀ ਰੋਟੀ ਆਪਾਂ ਭਾਜੀ ਉਹ ਮੰਜੀ ਤੇ ਬਹਿ ਕੇ ਖਾਵਾਂਗੇ ਆ ਕੇ ਨਾ ਉਹ ਵਾਲੀ ਮੰਜੀ ਹਾਂ ਮੈਗੀ ਮੈਂ ਜਦੋਂ ਦੇਖੀ ਹੈ ਨਾ ਮੈਂ ਸਪੈਸ਼ਲੀ ਆ ਕੇ ਇੱਥੇ ਰੁਕਿਆ ਸਟਾਲ ਤੇ ਕਿਉਂਕਿ ਮੈਗੀ ਇੱਕ ਐਸਾ ਸਾਡਾ ਜਿਹਨੂੰ ਕਹਿੰਦੇ ਕਿ
ਮੇਰੇ ਲਈ ਇੱਦਾਂ ਦਾ ਹੈ ਕਿ ਜਦੋਂ ਅਸੀਂ ਮੈਗੀ ਖਾਣ ਜਾਂਦੇ ਹਾਂ ਉੱਥੇ ਫ੍ਰੀ ਬਹਿੰਦੇ ਹਾਂ ਅਸੀਂ ਯਾਰ ਦੋਸਤ, ਉੱਥੇ ਸਾਨੂੰ ਗਾਣੇ ਆਉਂਦੇ ਆ, ਜਿੱਦਾਂ ਅਸੀਂ ਕਮਲ ਭਾਅ ਦਾ ਜਿਹੜਾ ਗਾਣਾ ਸੂਟ ਤੇਰਾ ਕਾਲਾ ਕਾਲਾ ਜਾਨ ਕੱਢਦਾ ਮਸਕਾਰਾ, ਸੋ ਉਹ ਵੀ ਗਾਣਾ ਅਸੀਂ ਉੱਥੇ ਮੈਗੀ ਖਾ ਰਹੇ ਸੀਗੇ। ਸਾਡੇ ਦਿੱਲੀ ਦੇ ਵਿੱਚ ਇੱਕ ਥਾਂ ਹੈਗੀ, ਉੱਥੇ ਰਾਤ 24 ਆਵਰ ਮਿਲਦੀ ਹੈ, ਸੋ ਉੱਥੇ ਜਦੋਂ ਮੈਗੀ ਖਾਣ ਲੱਗੇ ਉਸ ਵੇਲੇ ਇੱਕਦਮ ਜਦੋਂ ਕਹਿੰਦੇ ਨਾ ਕਿ ਮਾਇੰਡ 'ਚ ਵੇਲੇ ਪੈ ਕੇ ਬੈਠੇ ਹੋਏ ਸੀ ਅਤੇ ਉਹ ਰਾਜਵੀਰ ਕੰਪੋਜੀਸ਼ਨ ਆ ਗਈ ਮਾਇੰਡ ਦੇ ਵਿੱਚ, ਸੋ ਉੱਦਾਂ ਕਰਕੇ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡਾ ਜ਼ਿਆਦਾ ਰਿਲੇਸ਼ਨ ਹੈ। ਔਰ ਇਹ ਭਾਅ ਜੀ ਜਿਹੜਾ ਸਟਾਲ ਹੈਗੀ ਹੈ, ਔਰ ਇਹ ਜਿਹੜਾ ਸਟਾਲ ਹੈ ਨਾ, ਇਹ ਉਹ ਚੀਜ਼ਾਂ ਦਾ ਸਟਾਲ ਹੈ ਭਾਅ ਜੀ ਜਿਹੜੀਆਂ ਚੀਜ਼ਾਂ ਅਸੀਂ ਬਾਹਰੋਂ ਅਡੋਪਟ ਕੀਤੀਆਂ, ਜਿੱਦਾਂ ਲਾਈਕ ਬਰਗਰ ਹੋ ਗਿਆ ਤੁਸੀਂ ਹੁਣ ਜਿਹੜਾ ਇਹਨਾਂ ਨੇ ਦੱਸਿਆ ਸਾਨੂੰ, ਸੋ ਕਿਆ ਔਰ ਕਿਆ ਸਪੈਸ਼ਲ ਹੈ? ਮਸਾਲਾ ਓਟਸ ਜੋ ਕਿ ਬੇਸਿਕਲੀ ਅਮੈਰੀਕਾ ਕੀ ਕੁਜ਼ੀਨ ਹੈ, ਔਰ ਹਮਾਰੇ ਪਾਸ ਚਾਈਨੀਜ਼ ਮੈਂ ਨੂਡਲਸ ਹੈ, ਔਰ ਹਮਾਰੇ ਪਾਸ ਆਲੂ ਟਿੱਕੀ ਬਰਗਰ ਹੈ ਜੋ ਕਿ ਵੀ ਅਮੈਰੀਕਾ ਕਾ ਓਰੀਜਨ ਹੈ, ਔਰ ਉਸਕੋ ਹਮਨੇ ਆਪਣੇ ਕਲਚਰ ਮੈਂ ਅਡੋਪਟ ਕੀਆ ਹੁਆ ਹੈ, ਬਹੁਤ ਤਰੀਕੇ ਸੇ ਗੁਲ ਮਿਲ ਚੁਕਾ ਹੈ। ਬਿਲਕੁਲ, ਔਰ ਇਹ ਤਾਂ ਭਾਜੀ ਮਤਲਬ ਹਮਾਰੀ ਫੇਵਰੇਟ ਵੀ ਹੈ ਔਰ ਹਮਾਰੀ ਮਜਬੂਰੀ ਵੀ ਹੈ। ਬੇਸਿਕਲੀ ਮੈਨੂੰ ਲੱਗਿਆ ਇਹ ਭਾਰਤ ਕੀ ਹੈ, ਭਾਰਤ ਤੇ ਬਣਾਈ ਹੈ, ਹੁਣ ਤਾਂ ਸਾਡਾ ਦਿਲ ਕਰਦਾ ਚੀਨ ਤੇ ਕਬਜ਼ਾ ਕਰ ਲਈਏ ਇਸ ਮਾਮਲੇ 'ਚ। ਇਹ ਚੀਜ਼ ਹੈ ਕਿ ਮਤਲਬ ਇੰਡੀਆ ਜਾਂ ਪੰਜਾਬੀ ਮੈਂ ਕਹਾਂ ਖਾਸ ਤੌਰ ਤੇ ਇਹੋ ਜਿਹੇ ਹੋਣਗੇ ਜੋ ਹਰ ਕੁਜ਼ੀਨ ਟਰਾਈ ਕਰਨਾ ਚਾਹੁੰਦੇ। ਬਿਲਕੁਲ, ਉਹਨਾਂ ਨੂੰ ਮਤਲਬ ਇਹ ਕੋਈ ਨਹੀਂ, ਸਿਰਫ ਪੰਜਾਬ ਅਜਿਹੀ ਜਗ੍ਹਾ ਵੇਖੀ ਗਈ ਜਿੱਥੇ ਡੋਸਾ ਵੀ ਮਿਲ ਜਾਂਦਾ, ਜਿੱਥੇ ਉਤਪਮ। ਬਿਲਕੁਲ, ਸ਼ੌਕੀਨ ਉਹ ਤਾਂ ਖਾਣ ਪੀਣ ਦੇ ਉਹੀ ਜਿਹੜੀ ਕਹਾਵਤ ਬਣੀ ਹੈ ਕਿ ਪੰਜਾਬੀ ਉਹ ਪੰਜਾਬੀ ਨਹੀਂ ਜਿਹਨੂੰ ਖਾਣ ਪੀਣ ਦਾ ਸ਼ੌਂਕ ਨਹੀਂ, ਅਤੇ ਮੈਨੂੰ ਇੱਦਾਂ ਲੱਗਦਾ ਕਿ ਇਸੇ ਕਰਕੇ ਅਸੀਂ ਸਾਰਾ ਕੁਝ ਟਰਾਈ ਕਰਦੇ ਹਾਂ, ਭਾਵੇਂ ਉਹ ਮੋਮੋਜ਼, ਹੁਣ ਮੋਮੋਜ਼ ਕਾ ਆ ਗਿਆ ਅੱਜ ਕੱਲ੍ਹ ਹੈ ਨਾ, ਸੋ ਐਵਰੀਬਡੀ ਇਜ਼ ਈਟਿੰਗ ਮੋਮੋਜ਼, ਅੱਜ ਕੱਲ੍ਹ ਕਿੰਨੇ ਟਾਈਪ ਦੇ ਮੋਮੋਜ਼ ਆ ਗਏ, ਸੋ ਇਟਸ ਗੁੱਡ। ਮੈਨੂੰ ਇੱਦਾਂ ਲੱਗਦਾ ਕਿ ਇੱਕ ਹੈਪਨਿੰਗ ਜਿਹਾ ਅੱਛਾ ਕੁਝ ਨਿਆ ਆਉਂਦਾ ਹੈ, ਤੁਹਾਨੂੰ ਨਹੀਂ ਲੱਗੀਆਂ ਅਸੀਂ ਗੱਲਾਂ ਹੀ ਕਰੀ ਜਾਂਦੇ, ਅਸੀਂ ਖਾ ਨਹੀਂ ਰਹੇ ਹੈ ਨਾ, ਇੰਨਾ ਸਮਾਨ ਆਪਣੇ ਵਿਆਹ ਯਾਰ ਕੁਝ ਖਾ ਲੈਣਾ ਚਾਹੀਦਾ। ਪਾਓ ਜੀ ਪਾਓ, ਪਾ ਕੇ ਦੋ ਸਾਨੂੰ ਥੋੜ੍ਹਾ ਥੋੜ੍ਹਾ। ਆਪਕੋ ਪੰਜਾਬੀ ਆਤੀ ਹੈ? ਥੋੜੀ ਥੋੜੀ ਹਨੀ ਸਿੰਘ ਸਾਹਿਬ ਦੀ ਲਓ ਜੀ ਪੰਜਾਬੀ ਬੰਦੇ ਨੇ ਖਾ ਕੇ ਨੁਕਸ ਤੇ ਕੱਢ ਹੀ ਦੇਣਾ ਹੁੰਦਾ ਨਾ, ਥੋੜਾ ਜਿਹਾ ਨੂਨ ਘੱਟ ਸੀ ਮਜ਼ਾਕ ਕਰ ਰਹੇ ਭਰਾ, ਬਹੁਤ ਸਵਾਦ ਸੱਚੀ। ਇਹ ਲੈ ਜਾਏ ਨਾ ਸਾਥ ਮੈਂ, ਅਸੀਂ ਖੜੇ ਹਾਂ ਜੀ ਇਸ ਟਾਈਮ ਪੰਜਾਬ ਦੇ ਕਾਊਂਟਰ ਤੇ, ਮੱਕੀ ਦੀ ਰੋਟੀ ਦੀ ਬਹੁਤ ਵੇਟ ਕਰਾਈ ਇਹਨਾਂ ਨੇ, ਆਪਾਂ ਇਹਨਾਂ ਦਾ ਸਾਈਕਲ ਚੁੱਕ ਕੇ ਲੈ ਜਾਣਾ, ਮੱਕੀ ਦੀ ਰੋਟੀ ਲੈ ਕੇ ਜਾਣੀ ਆਪਾਂ, ਸਾਈਕਲ ਨਹੀਂ ਲੈ ਕੇ ਜਾਈ ਜਾਂਦੇ, ਛੱਡ ਦੋ ਇਹਨੂੰ। ਮੈਨੂੰ ਲੱਗਦਾ ਸੀ ਮੈਂ ਕਿਹਾ 600 ਦਾ ਤੇ ਵੇਖੀ ਜਾਣਾ ਹੈ, ਹੈ ਨਾ, ਵੱਧ ਵੇਖ ਜਾਏਗਾ, ਤੁਹਾਨੂੰ ਸਾਈਕਲਾਂ ਦੇ ਰੇਟ ਬੜੇ ਪਤਾ। ਮੈਮ ਮੱਕੀ ਦੀਆਂ ਰੋਟੀਆਂ ਆ ਗਈਆਂ ਜੀ, ਮੱਕੀ ਦੀਆਂ ਰੋਟੀਆਂ ਆ ਗਈਆਂ ਫਾਈਨਲੀ, ਹੁਣ ਭੰਗੜੇ ਪੈਣਗੇ ਪੰਜਾਬ ਵਾਲੇ ਕਾਊਂਟਰ ਤੋਂ, ਆਹ ਚੱਕ ਅਤੇ ਆਪਾਂ ਖਾਵਾਂਗੇ ਇੱਥੇ ਬਹਿ ਗਏ ਸਾਹਮਣੇ, ਠੀਕ ਹੈ ਜੀ, ਮੰਜੀ 'ਤੇ ਆ ਜਾਓ ਭਾਅ ਜੀ, ਮੈਂ ਲੈ ਕੇ ਆਇਆ ਤੁਹਾਡੇ ਲਈ। ਨikhil ਭਾਅ ਜੀ ਕੀ ਬਾਤ ਹੈ ਭਾਈ, ਥੈਂਕ ਯੂ ਸੋ ਮਚ, ਨikhil ਭਾਅ ਜੀ ਸਾਡੇ ਲਈ ਸਰਵਿਸ ਕਰ ਰਹੇ ਆ, ਬਹੁਤ ਸਾਰੀ ਵੈਰਾਈਟੀ ਬਹੁਤ ਜ਼ਿਆਦਾ। ਵਾਹ, ਓਏ ਹੋਏ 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 ਭਾਅ ਜੀ, ਡਰਸ਼ ਬਹੁਤ ਜ਼ਿਆਦਾ, ਮੈਂ ਤਾਂ ਇੱਕ ਫਟਾਫਟ ਘਟਾ ਲਿਆ। ਕੀ ਬਾਤ ਹੈ ਭਾਈ, ਆਓ ਭਾਈ ਆਓ ਭਾਅ ਜੀ, ਜੇ ਆ ਨਾ ਟਰਾਈ ਕੀਤਾ ਫਿਰ ਕੁਛ ਨਹੀਂ ਟਰਾਈ ਕੀਤਾ, ਆ ਜਾਓ ਭਾਈ, ਇਹ ਲੱਗ ਰਿਹਾ ਮੱਕੀ ਦੀ ਰੋਟੀ ਦਾ ਬੱਚਾ ਲੱਗ ਰਿਹਾ, ਮੱਕੀ ਦੀ ਰੋਟੀ ਇਹ ਨਿੱਕੀ ਰੋਟੀ ਮੱਕੀ ਮੱਕੀ, ਇਹ ਕਮਜ਼ੋਰ ਮੱਕੀ ਦੀ ਰੋਟੀ ਆ, ਮਜ਼ਾ ਆ ਗਿਆ, ਮਜ਼ਾ ਆ ਰਿਹਾ ਭਾਈ, ਤੁਸੀਂ ਵੀ ਕਰੋ ਟਰਾਈ ਕਰੋ, ਮੈਂ ਸਭ ਤੋਂ ਛੋਟਾ ਮੈਂ ਇਹਨਾਂ ਤੇ ਟਰਾਈ ਕਰੂੰਗਾ। ਕੀ ਬਾਤ ਹੈ, ਮਜ਼ਾ ਆ ਗਿਆ, ਨਵੀਂ ਕਰਨ ਟਰਾਈ ਭਾਈ, ਕਿਦਾਂ ਅਮੇਜ਼ਿੰਗ, ਮੰਜੀ ਤੇ ਬਹਿ ਕੇ ਖਾਣ ਦਾ ਮਜ਼ਾ ਹੀ ਲੱਗਦਾ। ਆਹਾ ਕੀ ਬਾਤ ਹੈ, ਸਾਡਾ ਪਿੰਡ ਨਹੀਂ ਹੈਗਾ ਹੁਣ, ਹੈ ਨਾ, ਪਿੰਡ ਹੁੰਦਾ ਤੇ ਫਿਰ ਹੋਰ ਮਜ਼ਾ ਆ ਜਾਂਦਾ ਭਾਈ, ਤੁਹਾਡਾ ਫੋਨ ਆ ਰਿਹਾ, ਮੈਨੂੰ ਲੱਗਦਾ ਪਿੰਡੋਂ ਹੀ ਫੋਨ ਆਇਆ, ਆਹ ਮੈਨੂੰ ਵੀ ਐਂ ਲੱਗਦਾ, ਉਹ ਭਾਜੀ ਨੇ ਸ਼ੋਅ ਤੇ ਵੀ ਜਾਣਾ ਸੀ, ਲੇਟ ਤੇ ਨਹੀਂ ਹੋ ਰਿਹਾ? ਨਹੀਂ ਮੈਂ ਲੇਟ ਤਾਂ ਹੋ ਹੀ ਰਿਹਾ, ਪਰ ਮੈਂ ਕੋਈ ਨਹੀਂ, ਤੁਹਾਡਾ ਐਪੀਸੋਡ ਪਹਿਲਾਂ ਆਪਾਂ ਜ਼ਰੂਰੀ ਹੈ ਅਤੇ
ਖਾਏ ਇਹ ਮੈਨੂੰ ਪਤਾ ਤੁਹਾਡਾ ਖਾਣ ਦਾ ਦਿਲ ਕਰ ਰਿਹਾ ਅੱਜ ਹਾਂ ਉਹ ਗੱਲਾਂ ਗੱਲਾਂ ਦੇ ਵਿੱਚ ਨਹੀਂ ਕਹਿ ਰਹੇ ਹਾਂ ਖਾਣੇ ਅੱਗੇ ਤਾਂ ਫਿਰ ਸਾਰੀਆਂ ਚੀਜ਼ਾਂ ਆਪਾਂ ਡਿਲੇ ਕਰ ਦਾਂਗੇ ਐਪੀਸੋਡ ਐਪੀਸੋਡ ਕੋਈ ਜ਼ਰੂਰੀ ਨਹੀਂ ਆ ਤੁਹਾਡਾ ਖਾਣ ਦਾ ਦਿਲ ਕਰ ਰਿਹਾ ਅੱਜ ਜੀ ਕੱਲੇ ਖਾਈ ਜਾਂਦੇ ਜੇ ਬਸ ਕਰੋ ਹੁਣ ਸਾਨੂੰ ਵੀ ਪੁੱਛ ਲਓ ਮੰਨੇ ਆ ਭਾਈ ਆਓ ਵਾਕਈ ਬਹੁਤ ਮਜ਼ਾ ਆਇਆ ਜੋ ਪੰਜਾਬ 'ਚ ਗੱਲਬਾਤ ਆ ਉਹ ਕਿਤੇ ਨਹੀਂ ਹੈਗੀ ਕਿਉਂ ਭਾਅ ਜੀ ਕਿਤੇ ਵੀ ਨਹੀਂ ਆ ਬੈਸਟ ਫੂਡ ਔਰ ਇਸ ਰੋਟੀ ਦੇ ਵਿੱਚ ਇੰਨਾ ਕੁ ਜ਼ਿਆਦਾ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ ਆਹ ਸਾਰਾ ਬੈਟ ਹਮ ਲੈ ਕੇ ਜਾਏਂਗੇ ਠੀਕ ਹੈ ਭਾਅ ਜੀ ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਸੋ ਮੱਚ ਬਹੁਤ ਅੱਛਾ ਲੱਗਾ ਤੁਸੀਂ ਸਾਨੂੰ ਬੁਲਾਇਆ ਔਰ ਪੀ ਟੀ ਸੀ ਹਮੇਸ਼ਾ ਸਾਡੇ ਨਾਲ ਇੰਨਾ ਪਿਆਰ ਬਣਾਏ ਰੱਖਦੀ ਹੈ ਇਹ ਕਹਾਂ ਰੱਖੇ ਥੈਂਕ ਯੂ ਸੋ ਮੱਚ ਫੋਰ ਦੈਟ ਭਾਅ ਜੀ ਹੁਣ ਮੈਨੂੰ ਲੱਗਦਾ ਕਿ ਤੁਸੀਂ ਕੱਲ ਨੂੰ ਹੋਰ ਜਿਹੜੇ ਦਰਸ਼ਕ ਸਾਨੂੰ ਵੇਖ ਰਹੇ ਆ ਮੈਂ ਉਹਨਾਂ ਨੂੰ ਵੀ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਆਓ ਤੁਸੀਂ ਸਾਰੇ ਬਹੁਤ ਵਧੀਆ ਐਗਜੀਬਿਸ਼ਨ ਹੈਗੀ ਹੈ ਔਰ ਇੱਥੇ ਤੁਹਾਨੂੰ ਬਹੁਤ ਕੁਝ ਵੇਖਣ ਨੂੰ ਅਤੇ ਸਿੱਖਣ ਨੂੰ ਮਿਲੇਗਾ ਐਂਡ ਸਪੈਸ਼ਲੀ ਜਿਹੜੇ ਕਿਸਾਨ ਭਰਾ ਨੇ ਸਾਡੇ ਉਹ ਤਾਂ ਜ਼ਰੂਰ ਆਉਣ ਵਰਲਡ ਫੂਡ ਫੈਸਟੀਵਲ ਫੂਡ ਐਗਜੀਬਿਸ਼ਨ ਵਰਲਡ ਫੂਡ ਇੰਡੀਆ ਵਰਲਡ ਫੂਡ ਇੰਡੀਆ ਖਾ ਪੀ ਕੇ ਬੰਦਾ ਉੱਪਰ ਥੱਲੇ ਹੋ ਜਾਂਦਾ ਕੋਈ ਗੱਲ ਨਹੀਂ ਕਹਿੰਦੇ ਹੁਣ ਸਾਨੂੰ ਨਾ ਮਤਲਬ ਖੂਹ ਚੜ ਗਈ ਰੋਟੀਆਂ ਦੀ ਚਲੋ ਫਿਰ ਚੱਲਦੇ ਥੈਂਕ ਯੂ ਵੈਰੀ ਮਚ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਭਾਜੀ ਸੂਟ ਤੇਰਾ ਕਾਲਾ ਕਾਲਾ ਜਾਂਦੇ ਆ ਸੁਣਾ ਤੇਰਾ ਕਾਲਾ ਕਾਲਾ ਜਾਨ ਕੱਢਦਾ ਮਸਕਾਰਾ ਆ ਚੱਕ ਜਿੰਮੀ ਚੁਪਾ ਕੇ ਤੁਰਦੀ ਪਟਿਆ ਤੂੰ ਦਿੱਲੀ ਸਾਰਾ ਆਪਾਂ ਦਿੱਲੀ ਨਹੀਂ ਤੇਰਾ ਜਿੰਮੀ ਚੂ ਹਾਂ ਨਹੀਂ ਤੇਰਾ ਜਿੰਮੀ ਚੂ ਥੈਂਕ ਯੂ ਸੋ ਮਚ ਓਕੇ ਜੀ ਸਤਿ ਸ਼੍ਰੀ ਅਕਾਲ ਚੰਗਾ ਭਾਈ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ